क्योंकि साढ़े पिंड चिट्टे नाल बहुत ज़्यादा नौजवान उदी लपेट में आ रहे हैं तो जिस संबंधी प्रशासन भी सूचित किया तो प्रशासन ने सहयोग भी किया तो अज असी इस संबंधी मीटिंग रखी सी जिदे एस एच ओ साहब भी आए हैं। चोरिया का सिलसिला दिन पर दिन बढ़ता जा रहा है। ਇਹ ਜਦੋਂ ਪਿੱਛੇ ਵੈਰੀਫਾਈ ਕੀਤਾ ਗਿਆ ਤੇ ਕੈਮਰਿਆਂ ਵਿੱਚ ਵੀ ਇਹ ਰਿਕਾਰਡ ਹੋਈਆਂ ਨੇ ਚੋਰੀਆਂ ਕਿ ਉਹ ਮੁੰਡੇ ਜਿਹੜੇ ਚੋਰੀਆਂ ਕਰ ਰਹੇ ਨੇ ਉਹ ਚਿੱਟੇ ਦੇ ਆਦੀ ਆ। ਪੁਲਿਸ ਪ੍ਰਸ਼ਾਸਨ ਮੌਕੇ ਤੇ ਖੜਾ, ਤੁਸੀਂ ਇਹਨਾਂ ਨੂੰ ਦੱਸਿਆ ਨਹੀਂ ਆਮ ਕਿੱਥੇ ਮਿਲਦਾ ਜਾਂ ਉਹਨਾਂ ਨੂੰ ਅਸੀਂ ਦੱਸਦਾ ਵੀ ਚੌਂਕਾਂ ਦੇ ਉੱਤੇ ਜਾਂ ਗਰਾਊਂਡ ਦੇ ਵਿੱਚ ਜਾਂ ਕਿਤੇ ਵੀ ਹੈਗਾ ਉੱਥੇ ਆ ਇਕੱਠ ਹੁੰਦਾ ਹੈ, ਉਹਦੇ ਵਿੱਚ ਆਉਂਦੇ ਨੇ ਕਿਤੇ ਨਾ ਕਿਤੇ ਕੋਈ ਨਾ ਕੋਈ ਆ ਕੇ ਆਪਣੀ ਘਰ ਵੀ ਪਾਇਆ ਜਾਂਦਾ, ਪਰ ਇੰਨੀ ਕੁ ਪੁੜੀ ਹੁੰਦੀ ਜਿਹੜੀ ਪਤਾ ਹੀ ਨਹੀਂ ਲੱਗਦਾ ਕਿ ਤੁਹਾਨੂੰ ਕੀ ਹੋ ਗਿਆ। तो उस संबंधी अज साडे पिंड विच कट कीता गया कि पिंड वालों कुछ किया जाए क्योंकि प्रशासन लई होर भी काफ़ी ज़्यादा काम असीं समझदे हां इस गल नूं, पर इन्हां दा सानूं बहुत सहयोग है तो असीं अज एक कमेटी का गठन करन जा रहे हैं जो कि चिट्टे दे या किसी भी तरह का नशा जो पिंड दे विच विक रहा है उहदे खिलाफ सूचित करेगा प्रशासन नूं, ते प्रशासन दे सहयोग दे नाल उहनां नूं अरैसट किया जाए या उहनां ते बनदी कार्रवाई की जाए। जिहड़े पहला फड़े गए सी तुसी कहिंदे हो बाहर आ गए, निर्दोष सी उह तां आ गए? ਜਦੋਂ ਉਹਨਾਂ ਦੀ ਜਵਾਨਤ ਹੁੰਦੀ ਹੈ ਪਿੰਡ ਦਾ ਪੰਚ ਲੰਬੜਦਾਰ ਜਾਂ ਸਰਪੰਚ ਕੋਈ ਉਹਨੂੰ ਵੈਰੀਫਾਈ ਕਰਦਾ ਤਾਂ ਜਵਾਨਤ ਹੁੰਦੀ ਹੈ। ਅਸੀਂ ਉਹਦੇ 'ਚ ਮਤਾ ਪਾਵਾਂਗੇ ਇੱਥੇ ਬੈਠ ਕੇ ਵੀ ਉਹਦੀ ਜਵਾਨਤ ਉਹ ਨਾ ਦੇਵੇ। ਬੰਦਾ ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਜਾਂ ਕੋਈ ਵੀ ਉਹਨਾਂ ਨਾਲ ਤਾਲੁਕਾਤ ਰੱਖਦਾ ਜਾਂ ਤਾਂ ਜਿਹੜਾ ਕੋਈ ਪੰਚ ਸਰਪੰਚ ਲੰਬੜਦਾਰ ਉਹਨਾਂ ਦੀ ਜਵਾਨਤ ਦਿੰਦਾ, ਕੋਈ ਵੀ ਪਿੰਡ ਵਾਲਾ ਬੰਦਾ ਉਹਨਾਂ ਨਾਲ ਸਹਿਯੋਗ ਨਹੀਂ ਰੱਖੇਗਾ। मतलब जे नशेड़ी जां नशा बेचण वाले नशा तस्कर छड्डे जांदे तां मौतबार बंदे जिम्मेवार हुंदे, विच मौतबार बंदियां दी गवाही पैंदी तां जमानत हुंदियां? देखो वो तो कानून दे विच सानू अज पता लग्गिया भी है गई है भी उहनां दी गवाही तो बिना जां फर्द तो बिना उहदी जमानत नहीं हो सकदी। लोकां नाल साडी कई दिन तो गल चलदी सी कि असीं इक मीटिंग ऑर्गेनाइज़ करिए तां कि इस पिंड च असीं कोई एक्शन प्लान तैयार कर सकीए। असी एक कमेटी बना रहे हैं 10 मेंबरी तो असी तो उहदे च है कि जिहड़े बच्चे नशे कर रहे हैं उन्होंने रीहैबिटेट करवाइए कि उन्होंने नशे तो मुक्त कर लई उन्हों का इलाज कराइए तो जे कोई बेचण वाला साढ़े नोट्स कमेटी लियांदी है सानू होर सोर्सेज राही मिलता तो उहदे ते परचा दर्ज करिए। सर यह भी होंदा है भी जदों अजिहियां कमेटियां गठन च आउंदियां तो फिर पैसे वाला गेड़ चल पैंदा क्योंकि तस्करी दे विच पैसे का बहुत वड्डा रोल आ, इहदी की गरंटी आ भी कमेटी बन गई कमेटी ना बिके? असीं किसी तरह की उहदे नाल कोई लिहाजगिरी चाचा भाई भतीजी वाजी नहीं वरतांगे, ये साडा तही है। इकट्ठ का होना समाज के एक आम गल होंदी है, समाज के बड़े तरह के इकट्ठ होंदे है, कई इकट्ठ खुशियां के इकट्ठ होंदे, इकट्ठे होकर मेले भी लगते, कई बार गमी के भी लोगों को इकट्ठे होना पैंदा, इकट्ठ समाज का हिस्सा है, पर हुण कुछ इकट्ठ अजिहे करने पै रहे हैं जिहड़े समाज का ना कदे अंग रहे है तो ना अजिहे इकट्ठा समाज का अंग रहना पै रहा है। किहड़े इकट्ठ की मैं गल करदा इस बारे चर्चा लोगों के नाल करदे हां, पर कुछ मैं जो मैनू पता लग्या हिंट ये आ कि चोरिया तो नशे के चलद ये लोग परेशान आ जिसके चलते लोगों इकट्ठे होना पे। गलबात करते हैं की गल होगी अज तुसीं इकट्ठ रखे है, इकट्ठ कोई खुशी का इकट्ठ है गमी का इकट्ठ है किस तरह का इकट्ठ है? ये सर एक्चुअल यह दुख का ही कह सकते हैं क्योंकि साढ़े पिंड चिट्टे नाल बहुत ज़्यादा नौजवान उहदी लपेट में आ रहे हैं तो जिस संबंधी प्रशासन भी सूचित किया तो प्रशासन ने सहयोग भी किया तो अज असी इस संबंधी मीटिंग रखी सी जिदे एस एच ओ साहब भी आए हैं तो असी रिपोर्ट्स भी लिखाइया क्योंकि हर रोज़ चोरिया का सिलसिला दिन पर दिन बढ़ता जा रहा है। ये जदों पिछे वैरीफाई किया गया तो कैमरिया में भी यह रिकॉर्ड हुई ने चोरिया कि वह मुंडे जिहड़े चोरिया कर रहे ने वो चिट्टे दे आदी आ तो उस संबंधी उन्होंने कार्रवाई भी की, अरैसट भी होए ने कुछ, तो उस संबंधी अज साडे पिंड कट किया गया कि पिंड वालों कुछ किया जाए क्योंकि प्रशासन लई होर भी काफ़ी ज़्यादा काम असी समझते हैं इस गल नूं, पर इन्हां दा सानूं बहुत सहयोग है तो असी अज एक कमेटी का गठन करन जा रहे हैं जो कि चिट्टे दे या किसी भी तरह का नशा जो पिंड दे विच विक रहा है उहदे खिलाफ सूचित करेगा प्रशासन नूं, ते प्रशासन दे सहयोग दे नाल उहनां नूं अरैसट किया जाए या उहनां ते बनदी कार्रवाई की जाए। पिंड दे विच नशा विकदा है, पिंड दे लोक भी इनवॉल्व है इहदे विच? हाँ जी सर, कुछ लोग इनवॉल्व ने, उहनां ते पहलां परचे भी होए आ पर फिर जमानत दे बाहर आए हुए हैं।
किस तरह दी चोरियां दी घटनावां हो रही तुहानूं क्यों लगता है कि जिहड़े चोरियां करदे आ उहदे पिछे नशे नशेड़ियां दा हत्थ है जां क्योंकि सर यह पिछे वेरीफाई किया गया जिहड़े बंदे कैमरे दे विच रिकॉर्ड होए आ पिछे हुण साइकल चोरी की घटना हुई सी ओह मुंडा नशेदादी है जो ये चोरी हुई है वह मुंडा नशेदादी है वीडियो फिर तुसीं पुलिस प्रशासन को दित्ती होगी हाँ जी हाँ जी सर उहदे ते कार्रवाई भी हुई है तो उत्ते परचा भी होया किस तरह के जिहड़ी हैगी आ मंग करदे हो प्रशासन तों तुसीं प्रशासन तो असी तो यही मांग करांगे भी जो भी असी एक बंदा इन्हां नूं पकड़ के दईए उहदे ते कार्रवाई होवे जी कार्रवाई होने नाल हुण जिवें असी एक घंटा भी अपने घर नूं छड्ड के नहीं जा सकते पिछे दे घंटे दे विचों विच फोल जांदे आ इन्ना ज़्यादा इत्थे डेली कोई भी दिन खाली नहीं जाता जदों चोरी नहीं हुंदी चोरी डेली चोरियां हुंदियां पर सरकार जिहड़ी बहुत वड्डे लैवल ते इह गल्लां हुंदियां कि नशा तां विक नहीं रिहा किसे पासे नशे नशेड़ी तों तुसीं जिहड़ा हैगा खत्म करता पहलां जो मंत्री हैगे जां हुण अज दे समें दे विच जिन्हां कोल अहुदे आ उह कहिंदे सी वी नशेड़ी जे साडे इत्थे चिट्टा वेचदे दिखगे असीं उहनां नाल बिल्कुल सहयोग नहीं करना होर पार्टियां दे उत्ते भी इल्जाम लगदे सी तुहानूं लगदा वी अज सरकार उहनां दी आ तां कम हो रिहा उस तरीके दा असीं अज सरकार दी गल तां असीं करनी नहीं असीं पर असीं अपने पिंड दी गल असीं जरूर करी भी जिहड़ा बंदा साडे पिंड दे विच नशा बेचदा या कोई भी उहनां नाल तालुकात रखदा या तां जिहड़ा कोई पंच सरपंच लंबड़दार उहनां दी जवानत दिंदा कोई भी पिंड वाला बंदा उन्हां नाल सहयोग नहीं रखेगा जी असीं अपने पिंड तो शुरू करांगे बाकी दी गल बाद ही आएगी तुसीं ये समझदे हो भी जिहड़े नशे दे चुंगल च फस गए उन्हां नूं पहलां बाहर कढ़ना चाहिए जां उन्हां ते भी कार्रवाई की मांग करदे हो नहीं पहलां उन्हां नूं बाहर कढ़ो जे कोशिश करे भी बाहर नहीं निकलते फिर उन्हां ते कार्रवाई करांगे हाँ जी तुसीं की कहना चाहुंदे इस मामले असीं तां जो नशा करदे आ पिंड लैवल ते उन्हां बच्चियां लई कोशिश करांगे उन्हां नूं इक जां दो मौके दित्ते जाण ਤਾਂ ਜੋ ਉਹਨਾਂ ਨੂੰ ਕਿਸੇ ਨਸ਼ਾ ਛਡਾਊ ਕੇਂਦਰ ਵਿੱਚ ਛੱਡਿਆ ਜਾਵੇ ਉਹਦਾ ਜੋ ਵੀ ਖਰਚਾ ਅਸੀਂ ਰਲ ਮਿਲ ਕੇ ਪਿੰਡ ਵਾਲੇ ਕਲੱਬ ਕਮੇਟੀਆਂ ਕਰਨ ਦਾ ਵਿਚਾਰ ਵਟਾਂਦਰਾ ਕਰਾਂਗੇ ਤਾਂ ਜੋ ਇਸ ਮਾੜੀ ਲੱਟ ਨੂੰ ਉਹਨਾਂ ਬੱਚਿਆਂ ਨੂੰ ਕੱਢਣ ਲਈ ਅਸੀਂ ਕੋਈ ਨਾ ਕੋਈ ਉਪਰਾਲਾ ਕਰੀਏ ਜਿੱਥੇ ਸਾਡੇ ਪਿੰਡ ਵਿੱਚ ਵਧੀਆ ਫੁੱਟਬਾਲਾਂ ਦੇ ਕਲੱਬ ਚੱਲਦੇ ਆ ਕਬੱਡੀ ਦੇ ਆ ਕੁਸ਼ਤੀਆਂ ਦੇ ਆ ਉਵੇਂ ਹੀ ਕੁਛ ਬੱਚੇ ਸਾਡੇ ਨਸ਼ੇ ਦੇ ਆਦੀ ਹੋ ਗਏ ਹੋਏ ਅਸੀਂ ਇਹਨਾਂ ਨੂੰ ਵੀ ਚਾਹੁੰਦੇ ਹਾਂ ਇਹ ਵੀ ਦੁਬਾਰੇ ਫਿਰ ਉਸ ਲਾਈਨ 'ਤੇ ਆਵੇ ਕਿੰਨੇ ਸਮੇਂ ਤੋਂ ਇਹ ਸਭ ਕੁਝ ਚੱਲਦਾ ਆ ਰਿਹਾ ਇਹ ਤਾਂ ਸਰ ਜਿਹੜੇ ਨਸ਼ੇ ਆ ਜੀ ਤੁਸੀਂ ਜੇ 20 ਸਾਲ ਦਾ ਰਿਕਾਰਡ ਦੇਖ ਲਓ ਸਾਡੇ ਪਿੰਡ ਦੇ ਬਹੁਤ ਲੋਕਾਂ ਦੇ ਪਰਚੇ ਆ ਪਰ ਜਿਹੜੀ ਚਿੱਟੇ ਦੀ ਨਾਮ ਮਰਾਦ ਬਿਮਾਰੀ ਆ ਇਹ ਨਵੇਂ ਸਿਰ ਤੋਂ 5-4 ਸਾਲਾਂ ਤੋਂ ਸ਼ੁਰੂ ਹੋ ਗਈ ਹੋਈ ਹੈ ਮਿਲਦਾ ਕਿੱਥੋਂ ਇਹ ਦੇਖੋ ਆਮ ਹੀ ਮਿਲਦਾ ਹੈ ਪਿੰਡੇ 'ਚ ਆਉਂਦੇ ਆ ਮੋਟਰਸਾਈਕਲਾਂ 'ਤੇ ਆਉਂਦੇ ਜਾਂ ਕਿਸੇ ਤਰੀਕੇ ਨਾਲ ਆਉਂਦੇ ਕਿਤੇ ਇੱਧਰ ਬੈਠੇ ਉਹ ਖੁੰਜੀ 'ਤੇ ਬੈਠਾ ਅਤੇ ਆਰਾਮ ਨਾਲ ਮਿਲਦਾ ਕੋਈ ਕਿਸੇ ਨੂੰ ਦਿੱਕਤ ਨਹੀਂ ਹੈਗੀ ਚਿੱਟੇ ਦੀ ਪੁਲਿਸ ਪ੍ਰਸ਼ਾਸਨ ਮੌਕੇ 'ਤੇ ਖੜ੍ਹਾ ਤੁਸੀਂ ਇਹਨਾਂ ਨੂੰ ਦੱਸਿਆ ਨਹੀਂ ਆਮ ਕਿੱਥੇ ਮਿਲਦਾ ਜਾਂ ਉਹਨਾਂ ਨੂੰ ਅਸੀਂ ਦੱਸਦਾ ਵੀ ਚੌਂਕਾਂ ਦੇ ਉੱਤੇ ਜਾਂ ਗਰਾਊਂਡ ਦੇ ਵਿੱਚ ਜਾਂ ਕਿਤੇ ਵੀ ਹੈਗਾ ਉੱਥੇ ਇਕੱਠ ਹੁੰਦਾ ਉਹਦੇ ਵਿੱਚ ਆਉਂਦੇ ਨੇ ਕਿਤੇ ਨਾ ਕਿਤੇ ਕੋਈ ਨਾ ਕੋਈ ਆ ਕੇ ਆਪਣੀ ਕਾਰ ਵੀ ਪਾਇਆ ਜਾਂਦਾ ਪਰ ਇੰਨੀ ਕੁ ਪੁੜੀ ਹੁੰਦੀ ਜਿਹੜੀ ਪਤਾ ਹੀ ਨਹੀਂ ਲੱਗਦਾ ਕਿ ਤੁਹਾਨੂੰ ਕੀ ਹੋ ਗਿਆ ਇਹਨੂੰ ਰੋਕਿਆ ਨਹੀਂ ਜਾ ਸਕਦਾ ਤੁਹਾਨੂੰ ਲੱਗਦਾ ਵੀ ਰੋਕਿਆ ਹੀ ਨਹੀਂ ਜਾ ਸਕਦਾ ਇਹਨੂੰ ਜਿਹੜਾ ਇੰਨੇ ਚਿਰ ਤੋਂ ਚੱਲਦਾ ਜਾ ਸਕਦਾ ਰੋਕਿਆ ਜਾ ਸਕਦਾ ਇਸੇ ਕਰਕੇ ਅਸੀਂ ਪਿਛਲੇ 2-3 ਮਹੀਨੇ ਤੋਂ ਲੱਗੇ ਹੋਏ ਹਾਂ ਕਮੇਟੀ ਫਾਰਮ ਕਰਨ ਵਾਸਤੇ ਲੱਗੇ ਹੋਏ ਹਾਂ ਇੰਡੀਵਿਜੁਅਲ ਜੇ ਕੋਈ ਬੰਦਾ ਕਰਦਾ ਤਾਂ ਉਹਨਾਂ ਦੇ ਕੋਲ ਹੋ ਸਕਦਾ ਕੋਈ ਹਥਿਆਰ ਵੀ ਹੋਵੇ ਉਹ ਸੱਟ ਚੋਟ ਵੀ ਮਾਰ ਸਕਦੇ ਆ ਜਦੋਂ ਅਸੀਂ ਕਮੇਟੀ ਬਣਾ ਕੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨਾਂ ਦੇ ਬੰਦੇ ਕਹਿੰਦੇ ਸਾਡੇ ਨਾਲ ਹੋਣਗੇ ਠੀਕਰੀ ਪੈਰਾ ਵੀ ਲੱਗੂਗਾ ਉਰੇ ਤਾਂ ਉਦੋਂ ਇਹ ਰੁਕ ਜੂਗਾ ਇਹਦੇ 'ਚ ਕੋਈ ਵੀ ਚੀਜ਼ ਆ ਇੰਪੋਸੀਬਲ ਹੈ ਹੀ ਨਹੀਂ ਪੋਸੀਬਲ ਹੈਗੀ ਆ ਜੇ ਅਸੀਂ ਤਹੀਆ ਕਰਕੇ ਤੁਰ ਪਈਏ ਤਾਂ ਉਹ ਰੁਕ ਜੂਗਾ ਕਮੇਟੀ ਕਿੱਦਾਂ ਕੰਮ ਕਰੂਗੀ ਕਮੇਟੀ ਕੰਮ ਕਰੂਗੀ ਪਹਿਲਾਂ ਅਸੀਂ ਆਇਡੈਂਟੀਫਾਈ ਕਰਾਂਗੇ ਬੰਦੇ ਕਿਹੜੇ ਆ ਸਾਡੇ ਕੋਲ ਕਿਸ ਤਰ੍ਹਾਂ ਜਾਂ ਪੀਣ ਵਾਲੇ ਜਾਂ ਵੇਚਣ ਵਾਲੇ ਕਿ ਕੁਛ ਬੰਦੇ ਤਾਂ ਇੱਦਾਂ ਜਿਹੜੇ ਵੇਚਦੇ ਸੀ ਉਹਨਾਂ ਦੀਆਂ ਜਵਾਨਤਾਂ ਹੋਈਆਂ ਉਹ ਆ ਗਏ ਆ ਉਹ ਉਹਨਾਂ ਨੇ ਫਿਰ ਦੁਬਾਰਾ ਸ਼ੁਰੂ ਕੰਮ ਕਰਤਾ ਅਸੀਂ ਉਹਨਾਂ ਬਾਰੇ ਵੀ ਗੱਲਬਾਤ ਕਰੀ ਉਹਨਾਂ ਨੂੰ ਵੀ ਜਾ ਕੇ ਪਹਿਲਾਂ ਸਮਝਾਵਾਂਗੇ ਵੀ ਇਹ ਕੰਮ ਬੰਦ ਕਰ ਦਿਓ ਤੁਸੀਂ ਅਤੇ ਉਸ ਤੋਂ ਬਾਅਦ ਅਸੀਂ ਫਿਰ ਜਿਹੜੇ ਪੀਂਦੇ ਆ ਜਾਂ ਖਾਂਦੇ ਉਹਨਾਂ ਨੂੰ ਵੀ ਸਮਝਾਵਾਂਗੇ ਘਰਾਂ ਦੇ ਵਿੱਚ ਅਸੀਂ ਜਾਣ ਦਾ ਪ੍ਰੋਗਰਾਮ ਬਣਾਇਆ ਡੋਰ ਟੂ ਡੋਰ ਜਾਵਾਂਗੇ ਜਾਂ ਨੁੱਕੜ ਮੀਟਿੰਗਾਂ ਕਰਾਂਗੇ ਠੀਕਰੀ ਪਹਿਰੇ ਲਾਵਾਂਗੇ ਮਤਲਬ ਇਹ ਲਾਰਜ ਸਕੇਲ 'ਤੇ ਅਸੀਂ ਕੰਮ ਕਰਨ ਬਾਰੇ ਸੋਚ ਰਹੇ ਜਿਹੜੇ ਪਹਿਲਾਂ ਫੜੇ ਗਏ ਸੀ ਤੁਸੀਂ ਕਹਿੰਦੇ ਹੋ ਬਾਹਰ ਆ ਗਏ ਨਿਰਦੋਸ਼ ਸੀ ਉਹ ਤਾਂ ਆ ਗਏ ਦੇਖੋ ਉਹਨਾਂ ਦੀ ਜਵਾਨਤ ਹੋ ਗਈ ਜੇ ਨਿਰਦੋਸ਼ ਹੁੰਦੇ ਤਾਂ ਬਾਹਰ ਕਿਉਂ ਆਉਂਦੇ ਜੇ ਹੁਣ ਦੁਬਾਰਾ ਫੜਾਉਂਗੇ ਫਿਰ ਜਮਾਨਤ ਨਹੀਂ ਹੋਊਗੀ ਇਸ ਗੱਲ ਦੀ ਕੀ ਗਰੰਟੀ ਉਹਦੇ ਬਾਰੇ ਇਹ ਆ ਜੀ ਜੋ ਸਾਨੂੰ ਪਤਾ ਲੱਗਿਆ ਵੀ ਜਦੋਂ ਉਹਨਾਂ ਦੀ ਜਵਾਨਤ ਹੁੰਦੀ ਹੈ ਪਿੰਡ ਦਾ ਪੰਚ ਲੰਬੜਦਾਰ ਜਾਂ ਸਰਪੰਚ ਕੋਈ ਉਹਨੂੰ ਵੈਰੀਫਾਈ ਕਰਦਾ ਤਾਂ ਜਵਾਨਤ ਹੁੰਦੀ ਹੈ ਅਸੀਂ ਉਹਦੇ 'ਚ ਮਤਾ ਪਾਵਾਂਗੇ ਇੱਥੇ ਬੈਠ ਕੇ ਵੀ ਉਹਦੀ ਜਵਾਨਤ ਉਹ ਨਾ ਦੇਵੇ
ਲੰਬੜਦਾਰ ਦਾ ਪੰਚ ਉਹਦੀ ਜਮਾਨਤ ਨਾ ਦੇਵੇ, ਜੇ ਉਹ ਵੀ ਦਿੰਦਾ ਹੈ ਤਾਂ ਉਹਦੇ ਬਾਰੇ ਵੀ ਅਸੀਂ ਮਤਾ ਪਾ ਕੇ ਪ੍ਰਸ਼ਾਸਨ ਨੂੰ ਲਿਖ ਕੇ ਦੇਵਾਂਗੇ, ਇਹਦੀ ਜਿਹੜੀ ਨੁਮਾਇੰਦਗੀ ਉਹ ਰੱਦ ਕੀਤੀ ਜਾਵੇ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਮਤਲਬ ਜੇ ਨਸ਼ੇੜੀ ਜਾਂ ਨਸ਼ਾ ਵੇਚਣ ਵਾਲੇ ਨਸ਼ਾ ਤਸਕਰ ਛੱਡੇ ਜਾਂਦੇ ਤਾਂ ਮੌਤਬਾਰ ਬੰਦੇ ਜ਼ਿੰਮੇਵਾਰ ਹੁੰਦੇ ਵਿੱਚ, ਮੌਤਬਾਰ ਬੰਦਿਆਂ ਦੀ ਗਵਾਹੀ ਪੈਂਦੀ ਤਾਂ ਜ਼ਮਾਨਤਾਂ ਹੁੰਦੀਆਂ? ਦੇਖੋ ਉਹ ਤਾਂ ਕਾਨੂੰਨ ਦੇ ਵਿੱਚ ਸਾਨੂੰ ਅੱਜ ਪਤਾ ਲੱਗਿਆ ਵੀ ਹੈਗਾ ਹੀ ਆ, ਵੀ ਉਹਨਾਂ ਦੀ ਗਵਾਹੀ ਤੋਂ ਬਿਨਾਂ ਜਾਂ ਫਰਦ ਤੋਂ ਬਿਨਾਂ ਉਹਦੀ ਜਮਾਨਤ ਨਹੀਂ ਹੋ ਸਕਦੀ। ਫਿਰ ਸਿਸਟਮ ਇਦਾਂ ਬਦਲਣਾ ਪਊਗਾ ਵੀ ਪਹਿਲਾਂ ਮੌਤਬਾਰਾਂ ਦੀ ਕਲਾਸ ਲੱਗੂਗੀ, ਮੌਤਬਾਰ ਬੰਦੇ ਬਚੇ ਬਣਾਉਣੇ ਪੈਣਗੇ। ਅੱਜ ਅਸੀਂ ਮਤਾ ਉਹੀ ਪਾਉਣਾ ਇੱਥੇ ਜਿਹੜੇ ਮੌਤਬਾਰ ਬੰਦੇ ਉਹਨਾਂ ਦੀ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਨਾ ਕਰੇ, ਉਹਨਾਂ ਦੀ ਕਲਾਸ ਲਾਉਣੀ। ਉਹਨਾਂ ਦਾ ਜਮਾਨਤ ਦਊਗਾ ਤਾਂ ਉਹਦਾ ਸਾਡਾ ਪਿੰਡ ਤੌਰ ਤੇ ਸਮਾਜਿਕ ਬਾਈਕਾਟ ਕੀਤਾ ਜਾਊਗਾ, ਨਸ਼ੇ ਤਸਕਰ ਦੀ ਜਮਾਨਤ ਦੇਣ ਵਾਲੇ ਦਾ ਬਾਈਕਾਟ ਹੋਊਗਾ, ਸਮਾਜਿਕ ਬਾਈਕਾਟ ਕੀਤਾ ਜਾਏਗਾ ਪਿੰਡ ਵੱਲੋਂ। ਇਹ ਸਾਡਾ ਅੱਜ ਦਾ ਕਮੇਟੀ ਦਾ ਮੇਨ ਫੈਸਲਾ ਜਾਂ ਹੋ ਚੁੱਕਿਆ, ਅਸੀਂ ਉਹ ਰਿਟਨ 'ਚ ਪਾ ਕੇ ਕਰ ਦੇਣਾ। ਕਿੰਨੇ ਬੰਦਿਆਂ ਦੀ ਕਮੇਟੀ ਬਣ ਗਈ ਜੀ? ਇਹ 13 ਬੰਦਿਆਂ ਦੀ ਕਮੇਟੀ ਬਣੂਗੀ, ਉਹਦੇ 'ਚ ਅਸੀਂ ਫਾਈਨਲ ਕਰਕੇ ਹੁਣ ਤੁਹਾਨੂੰ ਬਾਅਦ 'ਚ ਵਟਸਐਪ ਕਰ ਦਾਂਗੇ ਵੀ ਸਾਡੇ ਕਿਹੜੇ ਕਿਹੜੇ ਬੰਦੇ ਅਸੀਂ ਫਾਈਨਲ ਕਰਤੇ, 15 ਕੁ ਬੰਦਿਆਂ ਦੇ ਅਸੀਂ ਨਾਂ ਲਿਖ ਲਏ ਆ। ਇਹਦਾ ਚੇਅਰਮੈਨ ਸਰਪੰਚ ਹੋਏਗਾ, ਇਸ ਕਮੇਟੀ ਦਾ ਚੇਅਰਮੈਨ ਸਰਪੰਚ ਨੂੰ ਬਣਾਇਆ ਜਾ ਰਿਹਾ। ਅਤੇ ਅਕਸਰ ਇਹ ਵੀ ਹੁੰਦਾ ਹੈ ਵੀ ਜਦੋਂ ਅਜਿਹੀਆਂ ਕਮੇਟੀਆਂ ਗਠਨ 'ਚ ਆਉਂਦੀਆਂ ਤਾਂ ਫਿਰ ਪੈਸੇ ਵਾਲਾ ਹੀ ਗੇੜ ਚੱਲ ਪੈਂਦਾ, ਕਿਉਂਕਿ ਤਸਕਰੀ ਦੇ ਵਿੱਚ ਪੈਸੇ ਦਾ ਬਹੁਤ ਵੱਡਾ ਰੋਲ ਆ। ਇਹਦੀ ਕੀ ਗਰੰਟੀ ਆ ਵੀ ਕਮੇਟੀ ਬਣ ਗਈ, ਕਮੇਟੀ ਉਹ ਨਾ ਵਿਕੇ? ਦੇਖੋ ਜੀ, ਜਿੱਥੇ ਤੱਕ ਸਾਡਾ ਵਿਚਾਰ ਆ, ਸਾਨੂੰ ਲੱਗਦਾ ਸਾਡੀ ਕਮੇਟੀ 'ਚ ਇਹੋ ਜਿਹਾ ਕੋਈ ਬੰਦਾ ਨਹੀਂ, ਚੰਗੇ ਖਾਣੇ ਪੀਣੇ ਵਾਲੇ ਆ, ਮਤਲਬ ਕਿ ਆਪਣੇ ਘਰੋਂ ਚੰਗੇ ਤਕੜੇ, ਉਹਨਾਂ ਨੂੰ ਪੈਸੇ ਦੀ ਕੋਈ ਜ਼ਰੂਰਤ ਨਹੀਂ ਹੈਗੀ, ਪੜ੍ਹੇ ਲਿਖੇ ਆ, ਸਮਝਦਾਰ ਆ, ਉਹਨਾਂ ਦੇ ਅੰਦਰ ਗਿਆਨ ਦਾ ਦੀਵਾ ਬਲਿਆ ਹੋਇਆ, ਭਾਈ ਦਾ ਦੀਵਾ, ਉਹ ਚਾਹੁੰਦੇ ਆ ਵੀ ਅਸੀਂ ਪਿੰਡ 'ਚੋਂ ਇਹ ਕੋਹੜ ਨੂੰ ਦੂਰ ਕਰੀਏ। ਸਾਡੀ ਇਹ ਆਸ ਆ, ਅਸੀਂ ਆਸ ਕਰਕੇ ਤੁਰਦੇ ਹਾਂ ਵੀ ਸਾਡੀ ਕਮੇਟੀ ਜਿਹੜੀ ਉਹ ਸਾਡੇ ਨਾਲ ਪੂਰਾ ਸਹਿਯੋਗ ਕਰੂਗੀ, ਅਤੇ ਜੇ ਸਾਨੂੰ ਕੋਈ ਲੱਗਿਆ ਇੱਦਾਂ ਦਾ ਹੈਗਾ ਅਸੀਂ ਨਵਾਂ ਬੰਦਾ ਪਾ ਲਾਂਗੇ, ਅਸੀਂ ਨਾਲ ਦੀ ਨਾਲ ਸ਼ੰਟ ਆਊਟ ਕਰ ਦਾਂਗੇ। ਅਸੀਂ ਕਿਸੇ ਤਰ੍ਹਾਂ ਦੀ ਉਹਦੇ ਨਾਲ ਕੋਈ ਲਿਹਾਜ਼ਗਰੀ, ਚਾਚਾ ਭਾਈ ਭਤੀਜੀ ਬਾਜੀ ਨਹੀਂ ਵਰਤਾਂਗੇ, ਇਹ ਸਾਡਾ ਤਹੀਆ ਹੈ। ਸੋ ਬਿਲਕੁਲ, ਇੱਕ ਪਿੰਡ ਦੇ ਵਿੱਚੋਂ ਇਹ ਤਹੀਆ ਕੀਤਾ ਗਿਆ ਕਿ ਨਸ਼ੇ ਨੂੰ ਅਸੀਂ ਇੱਥੋਂ ਖਤਮ ਕਰਨਾ, ਨਸ਼ੇ ਦੀ ਜੜ੍ਹ ਮਿਟਾਉਣੀ ਹੈ। ਪਿੰਡ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ, ਲਗਾਤਾਰ ਅਜਿਹੀਆਂ ਘਟਨਾਵਾਂ ਹੋ ਰਹੀਆਂ ਜਿਨ੍ਹਾਂ ਦੇ ਪਿੱਛੇ ਲੱਗਦਾ ਇਹ ਆ ਕਿ ਨਸ਼ੇੜੀਆਂ ਦਾ ਹੱਥ ਹੈ। ਅਤੇ ਹੁਣ ਪੁਲਿਸ ਪ੍ਰਸ਼ਾਸਨ ਦੇ ਨਾਲ ਬੈਠ ਕੇ ਮੀਟਿੰਗ ਕੀਤੀ ਗਈ, ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਅਤੇ ਉਮੀਦ ਜਤਾਈ ਜਾ ਰਹੀ ਹੈ ਕਿ ਨਸ਼ੇ ਨੂੰ ਇਹ ਖਤਮ ਕਰ ਪਾਉਣਗੇ। ਸੋ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ 'ਤੇ ਮੌਜੂਦ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸ ਤਰ੍ਹਾਂ ਦੀ ਰਣਨੀਤੀ ਉਹਨਾਂ ਵੱਲੋਂ ਬਣਾਈ ਜਾ। ਸਰ, ਇਹ ਲੋਕਾਂ ਦੇ ਵੱਲੋਂ ਅੱਜ ਜੋ ਇਕੱਠ ਕੀਤਾ ਗਿਆ, ਇਹਨਾਂ ਦਾ ਕਹਿਣਾ ਹੈ ਕਿ ਇੱਥੇ ਕਾਫੀ ਚੋਰੀਆਂ ਹੁੰਦੀਆਂ, ਸਾਡੇ ਨਸ਼ੇ ਵਾਲੇ ਲੋਕ ਘੁੰਮਦੇ ਆ, ਕੀ ਗੱਲਬਾਤ ਇਹਨਾਂ ਦੇ ਨਾਲ ਹੋ ਜੀ ਹੋਈ ਆ ਅਤੇ ਕੀ ਕਰ ਰਹੇ ਹੋ? ਇਸ ਤਰ੍ਹਾਂ ਇਹਨਾਂ ਨਾਲ ਅਸੀਂ ਮੀਟਿੰਗ ਆਪ ਔਰਗਨਾਈਜ਼ ਕੀਤੀ ਹੈ, ਇਹਨਾਂ ਨਾਲ ਅਸੀਂ ਇਹੀ ਰਾਬਤਾ, ਸਾਡੇ ਕੋਲ ਅਸੀਂ ਪਹਿਲਾਂ ਕਾਫੀ ਬੰਦੇ ਇਹਦੇ 'ਚ ਨਸ਼ੇ 'ਚ ਫੜੇ ਆ ਇਸ ਪਿੰਡ ਦੇ। ਸੋ ਇਹਨਾਂ ਨਾਲ ਲੋਕਾਂ ਨਾਲ ਸਾਡੀ ਕਈ ਦਿਨਾਂ ਤੋਂ ਗੱਲ ਚੱਲਦੀ ਸੀ ਕਿ ਅਸੀਂ ਇੱਕ ਮੀਟਿੰਗ ਔਰਗਨਾਈਜ਼ ਕਰੀਏ ਤਾਂ ਕਿ ਇਸ ਪਿੰਡ 'ਚ ਅਸੀਂ ਕੋਈ ਐਕਸ਼ਨ ਪਲਾਨ ਤਿਆਰ ਕਰ ਸਕੀਏ। ਸੋ ਉਹਦੇ 'ਚ ਪਿੰਡ 'ਚ ਨਾਲ ਸਾਡੀ ਅੱਜ ਮੀਟਿੰਗ ਹੋਈ ਸੀ, ਅਸੀਂ ਇੱਕ ਕਮੇਟੀ ਬਣਾ ਰਹੇ ਹਾਂ 10 ਮੈਂਬਰੀ, ਅਤੇ ਅਸੀਂ ਤਾਂ ਉਹਦੇ 'ਚ ਇਹ ਹੈ ਕਿ ਜਿਹੜੇ ਬੱਚੇ ਨਸ਼ੇ ਕਰ ਰਹੇ ਆ ਉਹਨਾਂ ਨੂੰ ਰੀਹੈਬਿਟੇਟ ਕਰਵਾਈਏ, ਕਿ ਉਹਨਾਂ ਨੂੰ ਨਸ਼ੇ ਤੋਂ ਮੁਕਤ ਕਰ ਲਈ ਉਹਨਾਂ ਦਾ ਇਲਾਜ ਕਰਵਾਈਏ, ਅਤੇ ਇਹ ਜੇ ਕੋਈ ਵੇਚਣ ਵਾਲਾ ਸਾਡੇ ਨੋਟਸ 'ਚ ਕਮੇਟੀ ਲਿਆਉਂਦੀ ਹੈ, ਸਾਨੂੰ ਹੋਰ ਸੋਰਸਿਸ ਰਾਹੀਂ ਮਿਲਦਾ ਤਾਂ ਉਹਦੇ 'ਤੇ ਪਰਚਾ ਦਰਜ ਕਰੀਏ। ਅਤੇ ਜਿਹੜੇ ਅਸੀਂ ਪਹਿਲਾਂ ਲੋਕ ਨਸ਼ੇ 'ਚ ਇਸ ਪਿੰਡ ਦੇ ਗ੍ਰਿਫਤਾਰ ਕੀਤੇ ਆ ਉਹਨਾਂ ਦੀ ਵੀ ਅਸੀਂ ਲਗਾਤਾਰ ਨਿਗਰਾਨੀ ਕਰ। ਜਿੱਦਾਂ ਕੋਸਕੋ ਦੇ ਤਹਿਤ ਪਹਿਲਾਂ ਕਈ ਛਾਪੇਮਾਰੀ ਕੀਤੀ ਗਈ, ਵੱਡੇ ਐਕਸ਼ਨ ਕੀਤੇ ਗਏ, ਤੁਹਾਨੂੰ ਲੱਗਦਾ ਵੀ ਇੱਥੇ ਵੀ ਲੋੜ ਹੈਗੀ ਜਿੱਦਾਂ ਲੋਕ ਤੰਗ ਆ? ਅਸੀਂ ਜਿੱਦਾਂ ਸਾਡਾ ਜਿਹੜਾ ਕਾਸੋ ਓਪਰੇਸ਼ਨ ਹੈ, ਸਰਚ ਓਪਰੇਸ਼ਨ ਸਾਡੇ ਲਗਾਤਾਰ ਚੱਲਦੇ ਰਹਿੰਦੇ ਆ, ਅਸੀਂ ਇਸ ਪਿੰਡ 'ਚ ਵੀ ਕਰਾ ਲਾਂਗੇ, ਪਰ ਜ਼ਿਆਦਾ ਜਿਹੜੀ ਸਾਡੀ ਇਸ ਪਿੰਡ 'ਚ ਅਸੀਂ ਸਟ੍ਰੈਟਜੀ ਬਣਾਈ ਹੈ ਕਿ ਜਿਹੜੇ ਬੱਚੇ ਨਸ਼ੇ 'ਚ ਇਨਵੋਲਵ ਨਸ਼ੇ ਕਰਨ ਲੱਗੇ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਪਿੰਡ ਦੀ ਮਦਦ ਨਾਲ ਉਹਨਾਂ ਦਾ ਜਿਹੜਾ ਇਲਾਜ ਕਰ, ਉਹਨਾਂ ਨੂੰ ਕੱਢਿਆ ਜਾਵੇ ਨਸ਼ੇ 'ਚੋਂ, ਉਹਨਾਂ 'ਚੋਂ ਨਸ਼ੇ 'ਚੋਂ ਕੱਢਿਆ। ਸੋ ਬਿਲਕੁਲ, ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਗੱਲਬਾਤ ਹੋਈ ਹੈ। ਇਹ ਵੀ ਕਿਹਾ ਜਾ ਰਿਹਾ ਕਿ ਮੀਟਿੰਗ ਜਿਹੜੀ ਹੈਗੀ ਖਾਸ ਤੌਰ 'ਤੇ ਅਰੇਂਜ ਕੀਤੀ ਗਈ ਆ, ਅਤੇ ਕੋਸ਼ਿਸ਼ ਹੁਣ ਕੀਤੀ ਜਾਊਗੀ ਕਿ ਜਿਸ ਤਰ੍ਹਾਂ ਜਿਹੜੇ ਨੌਜਵਾਨ ਨਸ਼ੇ ਦੇ ਉੱਤੇ ਲੱਗੇ ਹੋਏ ਉਹਨਾਂ ਨੂੰ ਨਸ਼ੇ 'ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇ, ਅਤੇ ਜਿਹੜੇ ਅਨਸਰ ਇਹਨਾਂ ਪੂਰੇ ਤੱਤਾਂ ਦੇ ਲਈ ਜ਼ਿੰਮੇਵਾਰ ਆ, ਜੋ ਚੋਰੀਆਂ ਕਰ ਰਹੇ ਆ, ਜੋ ਨਸ਼ਾ ਫੈਲਾ ਰਹੇ ਆ, ਉਹਨਾਂ ਦੇ ਉੱਤੇ ਸਖ਼ਤ ਕਾਰਵਾਈ ਦਾ ਭਰੋਸਾ ਵੀ ਦਿੱਤਾ ਗਿਆ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, ਪੰਜਾਬੀ ਲੋਕ ਚੈਨਲ।